दुनिया की प्रसिद्ध वैबसाइट कबड्डी 365.com के जरिए साडा ये जंग स्पोर्ट्स अकैडमी बेटी का शानदार टूरनामेंट जिहड़ा दुनिया भर के लाइव विखाया जा रहा है। कबड्डी के प्रेमी जिहड़े विदेशों के बैठे ने इस वैबसाइट के नाल जुड़े हुए सारे मित्रों का बहुत बहुत धन्यवाद है। लो जी चलता हुआ मैच समाप्त हो चुका है। इस मैच के समैन जिला फतेहाबाद हरियाणा की टीम के खिलाड़ी जेतू ने, अगला मैच हमीरगढ़ के नाल साहब चंद दीआं टीमां दा है। ਇਹ ਵੀ ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਦੇ ਵਿੱਚ ਆ ਜਾਣ। ਉਸ ਤੋਂ ਬਾਅਦ ਕੌਂਕਿਆਂ ਤੇ ਬਰੇ, ਉਗਰਾਹਾਂ ਤੇ ਮੁਦਕੀ ਔਰ ਕੋਟ ਸੁਖੀਆ ਤੇ ਤੁੰਗਾ ਕਲਾਰਾਂ, ਇਹ ਵੀ ਸਾਰੀਆਂ ਟੀਮਾਂ ਦੇ ਖਿਡਾਰੀ ਸਮੇਂ ਦੇ ਅਨੁਸਾਰ ਪੁੱਜ ਜਾਣ। ਅੱਜ ਕਬੱਡੀ 80 ਕਿਲੋ ਭਾਰ ਵਰਗ ਦੇ ਸ਼ਾਨਦਾਰ ਮੁਕਾਬਲੇ ਆਜ਼ਾਦੀ ਦੀ ਸਮਾਂ ਦੇ ਪ੍ਰਵਾਨਿਆਂ ਨੂੰ ਯਾਦ ਕਰਦਿਆਂ ਉਸ ਮਹਾਨ ਔਰ ਇਤਿਹਾਸਕ ਦਿਨ ਦੇ ਉੱਤੇ ਇਹ ਕਬੱਡੀ ਦਾ ਜਿਹੜਾ ਜੰਗ ਸਪੋਰਟਸ ਅਕੈਡਮੀ ਨੇ ਵੱਡਾ ਟੂਰਨਾਮੈਂਟ ਕਰਵਾਇਆ ਹੈ ਕਿ ਜਿਸ ਅੰਗਰੇਜ਼ ਨੂੰ ਦੁਨੀਆ ਕਹੇ ਗੋਰਾ ਕਾਲੇ ਮੁਖੜੇ, ਉਹਨਾਂ ਦੇ ਕਰ ਗਿਆ ਉਹ ਕੈਰ ਬੁੱਝ ਦਿਲ ਹੋਛੇ ਦਿਲਾਂ ਅੰਦਰ, ਅਣਖ ਮਾਣ ਵਾਲਾ ਲਹੂ ਭਰ ਗਿਆ ਉਹ ਜਿਉਂਦਾ ਪਿਆ ਹੈ ਦੇਖੋ ਜਹਾਨ ਉੱਤੇ, ਪਾਗਲ ਆਖਦੇ ਯੋਧਾ ਮਰ ਗਿਆ ਉਹ ਇਸ ਭਾਰਤ ਨੂੰ ਰਾਜ ਦਰਬਾਰ ਵਾਲਾ ਗੁੱਛਾ ਲੈ ਕੇ ਦੇ ਗਿਆ ਚਾਬੀਆਂ ਦਾ ਸੇਵਕ ਫਖਰ ਦੇ ਨਾਲ ਅੱਜ ਆਖਦਾ ਏ ਭਗਤ ਸਿੰਘ ਹੈ ਮਾਣ ਪੰਜਾਬੀਆਂ ਦਾ, ਸੇਵਕ ਫਖਰ ਦੇ ਨਾਲ ਅੱਜ ਆਖਦਾ ਏ ਭਗਤ ਸਿੰਘ ਹੈ ਮਾਣ ਪੰਜਾਬੀਆਂ ਦਾ। ਜਿਹੜੇ ਭਗਤ ਸਿੰਘ ਦੇ ਦੀਵਾਨੇ ਨੇ ਇੱਕ ਵਾਰ ਤਾੜੀ ਮਾਰ ਕੇ ਦੱਸੋ। ਸਾਡੇ ਭਾਰਤੀ ਦੇਸ਼ ਦੇ ਇਤਿਹਾਸਕ ਦਿਨ ਦੇ ਉੱਤੇ ਇਹ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਬੇਨਤੀ ਹੈ ਯਾਰ, ਮੇਰਾ ਖਿਆਲ ਵੀ ਹਮੀਰਗੜ੍ਹ ਮਨੀ ਜੀ ਨਹੀਂ ਪੁੱਜੀ, ਸਾਹਿਬ ਚੰਦ ਪੁੱਜ ਗਈ ਹੈ ਹਮੀਰਗੜ੍ਹ ਦੇ ਖਿਡਾਰੀ। ਆਖਰੀ ਸੱਦਾ, ਅਸੀਂ ਟੀਮ ਸਕਰੈਚ ਕਰਨ ਲੱਗੇ ਹਾਂ, ਬਾਅਦ ਦੇ ਵਿੱਚ ਆ ਕੇ ਖਿਡਾਰੀ ਰੌਲਾ ਨਾ ਪਾਉਣ, ਕਿਰਪਾ ਕਰਕੇ ਬੇਨਤੀ ਹੈ ਜੀ। ਹਮੀਰਗੜ੍ਹ ਦੀ ਟੀਮ ਨੂੰ ਆਖਰੀ ਸੱਦਾ, ਜੇਕਰ ਟੀਮ ਕਿਤੇ ਆਵਾਜ਼ ਸੁਣਦੀ ਹੋਵੇ ਤਾਂ ਜਲਦੀ ਪੁੱਜੇ। ਉਸ ਤੋਂ ਬਾਅਦ ਕੌਂਕੇ ਤੇ ਬਰੇ, ਨੋਟ ਕਰ ਲਓ ਜੀ, ਹਮੀਰਗੜ੍ਹ ਦੀ ਟੀਮ ਨਹੀਂ ਪੁੱਜੀ, ਸਾਹਿਬ ਚੰਦ ਨੂੰ ਜੇਤੂ ਕਰ ਲਓ। ਕੌਂਕਿਆਂ ਦੇ ਬਰੇ ਦੋਨੋਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਉਸ ਤੋਂ ਅਗਲਾ ਜਿਹੜਾ ਮੈਚ ਉਗਰਾਹਾਂ ਤੇ ਮੁਦਕੀ, ਕੋਟ ਸੁਖੀਆ ਤੇ ਤੁੰਗਾ ਕਲਾਰਾਂ, ਸਾਰੇ ਖਿਡਾਰੀਆਂ ਨੂੰ ਹੱਥ ਬੰਨ ਕੇ ਬੇਨਤੀ ਹੈ ਵੀ 80 ਕਿਲੋ ਦਾ ਹਲੇ ਪਹਿਲਾ ਰਾਊਂਡ ਖੇਡਿਆ ਜਾ ਰਿਹਾ ਹੈ। ਸਾਡੇ ਸਾਰੇ ਕਮੈਂਟੇਟਰ ਭਰਾਵਾਂ ਦੇ ਵੱਲੋਂ ਕਮੈਂਟਰੀ ਘੱਟ ਕੀਤੀ ਜਾ ਰਹੀ ਹੈ, ਟੀਮਾਂ ਨੂੰ ਸੱਦੇ ਵੱਧ ਦਿੱਤੇ ਜਾ ਰਹੇ ਨੇ, ਪਰ ਫਿਰ ਵੀ ਖਿਡਾਰੀ ਪਤਾ ਨਹੀਂ ਕਿਉਂ ਯਾਰ ਸਾਡਾ ਸਾਥ ਨਹੀਂ ਦਿੰਦੇ। ਬੇਨਤੀ ਹੈ ਕਿਰਪਾ ਕਰਕੇ ਜਦੋਂ ਵੀ ਟੀਮ ਨੂੰ ਸੱਦਾ ਦਿੱਤਾ ਜਾਂਦਾ ਹੈ ਖਿਡਾਰੀ ਆਪਣੇ ਆਪ ਨੂੰ ਵਾਰਮ ਅਪ ਕਰਕੇ ਗਰਾਊਂਡ ਦੇ ਲਾਗੇ ਪੁੱਜ ਜਾਇਆ ਕਰਨ। ਬਰੇ ਦੀ ਟੀਮ ਪੁੱਜ ਗਈ ਜੀ, ਕੌਂਕੇ ਦੇ ਖਿਡਾਰੀ ਆ ਜਾਣ। ਬਰੇ ਅਤੇ ਕੌਂਕਿਆਂ ਦੀਆਂ ਟੀਮਾਂ ਦੇ ਦਰਮਿਆਨ ਇਸ ਸਮੇਂ ਗਰਾਊਂਡ ਦੇ ਵਿੱਚ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਉਸ ਤੋਂ ਬਾਅਦ ਉਗਰਾਹਾਂ ਅਤੇ ਮੁਦਕੀ, ਕੋਟ ਸੁਖੀਆ ਅਤੇ ਤੁੰਗਾ ਕਲਾਰਾਂ, ਇਹ ਸਾਰੀਆਂ ਟੀਮਾਂ ਦੇ ਖਿਡਾਰੀ ਸਮੇਂ ਦੇ ਅਨੁਸਾਰ ਆ ਜਾਣ। ਉਗਰਾਹਾਂ ਅਤੇ ਮੁਦਕੀ ਇਸ ਤੋਂ ਅਗਲਾ ਮੈਚ ਹੋਵੇਗਾ, ਇਹ ਦੋਨੋਂ ਟੀਮਾਂ ਦੇ ਖਿਡਾਰੀ ਆਪਣੇ ਆਪ ਨੂੰ ਵਾਰਮ ਅਪ ਕਰ ਲੈਣ ਜੀ। ਉਸ ਤੋਂ ਬਾਅਦ ਕੋਟ ਸੁਖੀਆ ਅਤੇ ਤੁੰਗਾ ਕਲਾਰਾਂ, ਬਰੇ ਅਤੇ ਕੌਂਕਿਆਂ ਦੀਆਂ ਟੀਮਾਂ ਦੇ ਦਰਮਿਆਨ ਇਹ ਮੈਦਾਨ ਦੇ ਵਿੱਚ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਉੱਧਰ ਕਹਿੰਦੇ ਕੌਂਕਿਆਂ ਦੀ ਟੀਮ ਦੇ ਵਾਸਤੇ ਸਰਾਵਾਂ ਦਾ ਅਮਨਾ ਪੁੱਜਾ ਹੋਇਆ, ਅਮਨ ਸਿੰਘ ਇੱਕ ਵਾਰੀ ਦਰਸ਼ਕਾਂ ਦੇ ਨਾਲ ਫਤਿਹ ਦੀ ਸਾਂਝ ਪਾ ਲੈ। ਅਮਨ ਸਰਾਵਾਂ ਵਾਲਾ ਵਿਸ਼ੇਸ਼ ਤੌਰ 'ਤੇ ਪੁੱਜਾ ਹੋਇਆ ਹੈ। ਔਰ ਹਮੀਰਗੜ੍ਹ ਦੀ ਟੀਮ ਵੀ ਪੁੱਜ ਗਈ ਜੀ, ਕਿਰਪਾ ਕਰਕੇ ਖਿਡਾਰੀ ਬਾਹਰ ਬਹਿ ਜਾਣ।
अमीरगढ़ का अगला मैच है साहब चंद के नाल। बेनती है कृपा करके खिलाड़ी ग्राउंड इकट्ठ ना करना। हमीरगढ़ से साहब चंद अगला मैच होगा, उस तो बाद उगराह से मुदकी कोट सुखिया ते तुंगा कलारा। सारिया टीमों के खिलाड़ी अपने आप को वार्म अप करके रखन। हाले पहले राउंड के मैच खेडे जा रहे हैं, खिलाड़ियों हाथ बन के बेनती है। मैदान के मैच की शुरुआत हो चुकी है। लो जी कौंकियां की टीम है जी पिंड वाले पासे है, अमन सरावां वाला मैदान के कौंकियां की टीम के वास्ते पहला पॉइंट जोड़ता होया। आप वेखदे हां वी उधरले पासे नौजवान अगली रेड पाउण दे वास्ते अवतार सिंह, एक पासे जिला लुधियाणे का कौंकियां पिंड, दूसरे पासे जिला मानसा का बरे। कि जिला लुधियाणा मेरा कौंकियां टिकाणा मेरा होवेगी, तू चंडीगढ़ पढ़दी लै जा परे चक के स्कूटी जिही अपनी, बुलट ना किथे फिरे अड़दी नी तू लोफर दस दी है मुंडा सोलजर मैन मटियारे, तू तो कले दिल तोड़ दी मुंडा अंबरों तोड़दा तारे। अज अंबरों तारे तोड़न वाले खिलाड़ियों ने पुजना है। ला दूसरे पासे मैदान के फिर नौजवान अगली रेड पाउण दे वास्ते आप देखते हैं भी अगे वाल वाधा होया और खिच तू होंदी हुई शानदार पॉइंट इस समय कौंकियां की टीम के लिए जुड़िया। इस तो अगला जो मैच है जी उगराह मुदकी ये टीम ग्राउंड के आ जा अगली रेड पाउण के वास्ते फिर मैदान के नौजवान अवतार सिंह। आप देखते हैं भी अगे वाल वाधा हो नौजवान। दूसरे पासे कौंकियां वाले चार जाफी, इस समय वेखांगे भी कौन नौजवान अगे वध के कोशिश करेगा। बहुत वधिया मुकाबले साड़ी खेड कबड्डी के, अज आप देखते हैं भी जंग स्पोर्ट्स कबड्डी अकैडमी ब्रेटा के वालों करवाए जा रहे हैं। लवायन हंदियां दे कोल मुकाबला चलता होया और डिगदा ढहिंदा अपने आप को संभालता हुआ नौजवान अवतार सिंह एक होर पॉइंट लगे पुजा है मैदान के। इस समय आप देखते हैं भी अगली रेड पाउण के वास्ते कौंकियां वाला नौजवान इस समय अगे वाल वाधा होया। अगली रेड पाउण दे वास्ते मैदान दे विच जागर सिंह वरे वाला, फिर आप देखते भी विरोधियों के उत्ते हमला बोलता हुआ। बहुत वधिया अंदाज दे विच खेडे जा रहे मुकाबले। अगली टीम नूं मैं बार बार सद्दे दे रहा भी एक बार टीम जे ग्राउंड दे विचों स्क्रैच बोली गई बाद दे विच टीम नूं खेडण दा मौका नहीं दिता जाएगा। उगराह ते मुदकी टीम अपने आप नूं वार्म अप रखण। लो दूसरे पासे मैदान दे विच जागर सिंह पैण लैके आउंदा हुआ अगली रेड पाउण दे वास्ते। फिर आप वेखते भी नौजवान अमन अगे वाल वाधा होया और दूसरे पासे चार जाफी कि नित अमने ना करदा सलाह बीतनी, कहिंदा लगदा इहो जाना गीत हिटनी। मैदान दे विच अमने दी पही रेड दे उत्ते वरियां वाला नौजवान मुकाबला करता होया। नंबर इस समय धावी दा है। बेनती है जी कृपा करके गुराह ते मुदकी मैं बार बार सदे दे रहा दोनों टीमों, जेकर टीमां समय के अनुसार नहीं पुजियां तां दोनों टीमां स्क्रैच कर दित्तियां जाणगियां। लो दूसरे पासे फिर नौजवान मैदान के आप देखते भी अवतार सिंह अगली रेड पाउण के वास्ते चुकया होया कदे खब्बे कदे सज्जे। मैदान के आप देखते भी नौजवान उधरले पासे मुकाबला सख्त होने की गल होंदी हुई, धूड़ वाले मनी की विसल ने फैसला करना है। लो एक पासे डक लैण की गल, दूसरे पासे नौजवान भज्जण की कोशिश करता होया बीतता होया समा फैसला की होगा कि तीली लौंग का मुकदमा भारी। बे थानेदारा फैसला सोच के करी, तीली लौंग का मुकदमा भारी। अज सोच सोच के फैसले होंदे हुए नंबर इस समय जाफी के लिए जुड़े है। उधरले पासे मैदान के फिर नौजवान पिंदरी अगली रेड पाउण के वास्ते वाधा होया। लापा देखते भी पेंदे हुए पटाके ने भिड़ते हुए काके ने, नंबर धावी है। नंबर इस समय आप देखते भी रेडर के लिए जुड़ता हुआ और मैच समाप्त हो चुका है जी। कौंकियां की टीम इस मैच के जेतू है। उगराह ते मुदकी टीम ग्राउंड के आ जा, उस तो बाद कोट सुखिया ते तुंगा कलारा ਇਹ ਵੀ ਟੀਮਾਂ ਦੇ ਖਿਡਾਰੀ ਜਿਹੜੇ ਸਮੇਂ ਦੇ ਅਨੁਸਾਰ ਗਰਾਊਂਡ ਦੇ ਵਿੱਚ ਆ ਜਾਣ। ਔਰ ਉਸ ਤੋਂ ਅਗਲਾ ਜਿਹੜਾ ਮੈਚ ਚੌਂਦਾ ਤੇ ਭਿਆਣਾ ਟਿੱਬਾ,
ਸਾਡੇ ਕੋਲ ਕਬੱਡੀ 80 ਕਿਲੋ ਦੀਆਂ 52 ਟੀਮਾਂ ਹੁਣ ਤੱਕ ਪੁੱਜ ਗਈਆਂ ਨੇ। ਖਿਡਾਰੀਆਂ ਨੂੰ ਹੱਥ ਬੰਨ ਕੇ ਬੇਨਤੀ ਹੈ ਵੀ ਜਿਹੜੀ ਟੀਮ ਨੂੰ ਜਦੋਂ ਸੱਦਾ ਦਿੱਤਾ ਜਾਂਦਾ ਉਹ ਖਿਡਾਰੀ ਸਾਡਾ ਸਾਥ ਦੇਣ, ਗਰਾਊਂਡ ਦੇ ਵਿੱਚ ਆ ਕੇ ਆਪਣਾ ਮੈਚ ਪਲੇ ਕਰਿਆ ਕਰਨ। ਹੁਣ ਜਿਹੜਾ ਮੈਚ ਗਰਾਊਂਡ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਜੀ, ਉਹ ਗਰਾਹਾਂ ਤੇ ਮੁਦਕੀ ਮੁਦਕੀ ਦੀ ਟੀਮ ਹੈ ਜਿਹੜੀ ਆਪਾਂ ਵੇਖ ਰਹੇ ਜੀ। ਇੱਧਰ ਟੋਭੇ ਵਾਲੇ ਪਾਸੇ ਹੈ ਮੋਗੇ ਦਾ ਏਰੀਆ, ਜ਼ਿਲ੍ਹਾ ਫਿਰੋਜ਼ਪੁਰ ਦੇ ਖਿਡਾਰੀ। ਦੂਸਰੇ ਪਾਸੇ ਉਗਰਾਹਾਂ ਪਿੰਡ ਆਪਾਂ ਵੇਖਦੇ ਹਾਂ ਵੀ ਜ਼ਿਲ੍ਹਾ ਸੰਗਰੂਰ ਦੀ ਟੀਮ ਹੈ। ਇੱਧਰ ਆਪਣੀ ਸਕੂਲ ਦੇ ਬਿਲਡਿੰਗ ਵਾਲੇ ਪਾਸੇ ਹੋਵੇਗੀ। ਇਸ ਤੋਂ ਅਗਲਾ ਜਿਹੜਾ ਮੈਚ ਹੋਵੇਗਾ ਜਿਹੜਾ ਸਾਹਿਬਜੰਦ ਅਤੇ ਹਮੀਰਗੜ੍ਹ, ਉਸ ਤੋਂ ਬਾਅਦ ਕੋਟ ਸੁਖੀਆ ਅਤੇ ਤੁੰਗਾ ਕਲਾਰਾਂ। ਇਹ ਦੋਨੋਂ ਟੀਮਾਂ ਦੇ ਖਿਡਾਰੀ ਅਗਲੇ ਮੈਚ ਦੇ ਆਪਣੇ ਆਪ ਨੂੰ ਵਾਰਮ ਅਪ ਰੱਖਣ। ਬੇਨਤੀ ਹੈ ਖਿਡਾਰੀਆਂ ਨੂੰ ਵਾਰ ਵਾਰ ਵੀ ਜਦੋਂ ਵੀ ਟੀਮ ਨੂੰ ਸੱਦਾ ਦਿੱਤਾ ਜਾਂਦਾ ਖਿਡਾਰੀ ਸਮੇਂ ਦੇ ਅਨੁਸਾਰ ਗਰਾਊਂਡ ਦੇ ਵਿੱਚ ਆ ਜਾਇਆ ਕਰਨ। ਮੈਚ ਸ਼ੁਰੂ ਕਰਵਾ ਦਿਓ ਮਿੱਤਰੋ, ਬਹੁਤ ਟਾਈਮ ਹੋ ਗਿਆ। ਕੋਟ ਸੁਖੀਆ ਅਤੇ ਤੁੰਗਾ ਕਲਾਰਾਂ ਅਗਲੇ ਮੈਚ ਦੀਆਂ ਟੀਮਾਂ ਵੀ ਆਪਣੇ ਆਪ ਨੂੰ ਵਾਰਮ ਅਪ ਰੱਖਣ। ਚੌਂਦਾ ਅਤੇ ਭਿਆਣਾ ਟਿੱਬਾ, ਦਿਲਿਆਉਣੀ ਅਤੇ ਖਾਰਾ ਫਰੀਦਕੋਟ। ਇਹ ਕਬੱਡੀ 80 ਕਿਲੋ ਦਾ ਪਹਿਲੇ ਰਾਊਂਡ ਦਾ 26ਵਾਂ ਆਖਰੀ ਮੈਚ ਹੋਵੇਗਾ। ਦਿਲਿਆਉਣੀ ਖਾਰਾ ਫਰੀਦਕੋਟ, ਜਿਹੜੀ ਟੀਮ ਬੇਸਟ ਕਰੇਗੀ ਉਹ ਟੀਮ ਸਕਰੈਚ ਕਰ ਦਿਆਂਗੇ। ਖਿਡਾਰੀ ਨੋਟ ਕਰ ਲੈਣ, ਜਿੰਨਾ ਟਾਈਮ ਤੁਹਾਨੂੰ ਗਰਾਊਂਡ ਦੇ ਵਿੱਚ ਆਇਆ ਨੂੰ ਹੋਇਆ ਇੰਨੇ ਟਾਈਮ ਦੇ ਵਿੱਚ ਮੈਚ ਸਮਾਪਤ ਹੋ ਜਾਣਾ ਸੀ। ਬੇਨਤੀ ਹੈ ਯਾਰ ਸਮਾਂ ਨਾ ਵੇਸਟ ਕਰੋ। ਯਾਰ ਕਿਉਂ ਟਾਈਮ ਵੇਸਟ ਕਰਦੇ ਹੋ, ਪਹਿਲਾਂ ਲਾ ਕੇ ਨਾ ਆਇਆ ਕਰੋ। ਜਿਹੜੀ ਟੀਮ ਗਰਾਊਂਡ ਦੇ ਵਿੱਚ ਆ ਕੇ ਟਾਈਮ ਵੇਸਟ ਕਰੇਗੀ ਉਹਦੇ ਹੋਰ ਪੁਆਇੰਟ ਕੱਟੇ ਜਾਣਗੇ। ਖਿਡਾਰੀ ਨੋਟ ਕਰ ਲੈਣ। ਪਹਿਲਾਂ ਰੁਪਿੰਦਰ ਨੇ ਵੀ ਬੇਨਤੀ ਕੀਤੀ ਹੈ ਵੀ ਜਿਹੜੇ ਜਾਲ ਦੇ ਬਾਹਰਲੇ ਪਾਸੇ ਪੱਬਾਂ ਦੇ ਭਾਰ ਹੋਏ ਖੜੇ ਨੇ ਉਹਨਾਂ ਲੋਕਾਂ ਦਾ ਕੀ ਕਸੂਰ ਹੈ ਜਿਹੜੇ ਇੰਨੀ ਧੁੱਪ ਦੇ ਵਿੱਚ ਆਪਣੇ ਕੀਮਤੀ ਕੰਮ ਧੰਦੇ ਛੱਡ ਕੇ ਤੁਹਾਨੂੰ ਦੇਖਣ ਆਏ ਨੇ। ਤੁਸੀਂ ਇੱਥੇ ਆ ਕੇ ਕਬੱਡੀ ਨਹੀਂ ਤੁਸੀਂ ਤਮਾਸ਼ਾ ਦਿਖਾਉਣ ਲੱਗ ਜਾਂਦੇ ਹੋ। ਉਹ ਕੱਪੜਾ ਜਿਹਾ ਚੱਕ ਕੇ ਉਹਦੇ ਪਿੱਛੇ ਪੈ ਜਾਂਦਾ, ਉਹ ਰੇਤੇ ਦਾ ਮੁੱਠ ਭਰ ਕੇ ਉਹਦੇ ਮਗਰ ਫਿਰੀ ਜਾਂਦਾ। ਯਾਰ ਲਵਾ ਲੈ ਲਵਾ ਲੈ, ਬਾਹਰੋਂ ਨਾ ਲਾ ਕੇ ਆਇਆ ਕਰੋ। ਮੈਦਾਨ ਦੇ ਵਿੱਚ ਮੈਚ ਦੀ ਸ਼ੁਰੂਆਤ ਹੋ ਚੁੱਕੀ ਹੈ। ਮੁਦਕੀ ਦੀ ਟੀਮ ਹੈ ਜਿਹੜੀ ਸਕੂਲ ਦੇ ਦੂਸਰੇ ਪਾਸੇ, ਟੋਭੇ ਵਾਲੇ ਪਾਸੇ ਜ਼ਿਲ੍ਹਾ ਫਿਰੋਜ਼ਪੁਰ ਦੀ ਟੀਮ ਹੈ ਔਰ ਸਕੂਲ ਦੀ ਬਿਲਡਿੰਗ ਵਾਲੇ ਪਾਸੇ ਉਗਰਾਹਾਂ ਦੀ ਟੀਮ ਦੇ ਖਿਡਾਰੀ। ਮੈਦਾਨ ਦੇ ਵਿੱਚ ਸਤਨਾਮ ਸਿੰਘ, ਆਪਾਂ ਵੇਖਦੇ ਵੀ ਮੁਦਕੀ ਵਾਲਾ ਪਹਿਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਔਰ ਦੂਸਰੇ ਪਾਸੇ ਉਗਰਾਹਾਂ ਵਾਲਾ ਮੈਦਾਨ ਦੇ ਵਿੱਚ ਮੁਕਾਬਲਾ ਕਰਦਾ ਹੋਇਆ। ਨੰਬਰ ਇਸ ਸਮੇਂ ਜਾਫੀ ਦੇ ਵਾਸਤੇ ਜੁੜਿਆ, ਨੰਬਰ ਕੁਲਦੀਪ ਸਿੰਘ ਦੇ ਲਈ ਜੁੜਦਾ ਹੋਇਆ ਅਗਲੀ ਰੇਡ ਪਾਉਣ ਦੇ ਵਾਸਤੇ ਫਿਰ ਮੈਦਾਨ ਦੇ ਵਿੱਚ। ਇਸ ਸਮੇਂ ਆਪਾਂ ਵੇਖਦੇ ਵੀ ਨੌਜਵਾਨ ਹਲਕੇ ਜਿਹੇ ਅੰਦਾਜ਼ ਦੇ ਵਿੱਚ ਅੱਗੇ ਵੱਲ ਵਾਧਾ ਹੋਇਆ। ਸ਼ਿੰਦੀ ਦੀ ਪਾਹੀ ਰੇਡ ਤੇ ਚਾਰ ਜਾਫੀ ਮੁਕਾਬਲਾ ਕਰਦੇ ਹੋਏ। ਲਓ ਮੈਦਾਨ ਦੇ ਵਿੱਚ ਨੌਜਵਾਨ ਕੈਂਚੀ ਲਾਉਣ ਦੀ ਗੱਲ ਕਰਦਾ ਹੋਇਆ ਕਿ ਗੁੱਟ ਨੂੰ ਫੜ ਕੇ ਲਾ ਦੇ ਕੈਂਚੀ, ਪਕੜ ਬਣਾ ਲੈ ਲੱਤਾਂ ਦੀ, ਮੁੰਡਿਆ ਡੰਡ ਬੈਠਕਾਂ ਲਾ ਲੈ ਕਬੱਡੀ ਹੋਊਗੀ ਲੱਖਾਂ ਦੀ, ਮੁੰਡਿਆ ਡੰਡ ਬੈਠਕਾਂ ਲਾ ਲੈ ਕਬੱਡੀ ਹੋਊਗੀ ਲੱਖਾਂ ਦੀ। ਚਲੋ ਇਹ ਕਰਮਜੀਤ ਸਿੰਘ ਪਾ ਕਬੱਡੀ ਅਗਲੀ ਰੇਡ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਕਰਮਾ ਨੌਜਵਾਨ ਕਰਕੇ ਪਰਮ ਪਿਤਾ ਪਰਮਾਤਮਾ ਨੂੰ ਯਾਦ ਅੱਗੇ ਵੱਲ ਵਾਧਾ ਹੋਇਆ।
बहुत वधिया मुकाबला साड़ी खेड कबड्डी का इसवें मैदान के खेडिया जा रहा है कि गोल जिहा दायरा दुहन के इसते चढ़ जाता चा जद खड़ारी दिसते जाइए बलिहारे जी ने काड़े की कड़ी खेडनी कबड्डी असा खेडनी कबड्डी कई हाले खेडते कई खेड छी खेडनी कबड्डी असा खेडनी कबड्डी मैदान के भूशी की भाई रेड़ देते दूसरे पासे नौजवान मारदा है एक जोर पुश अपनी टीम दे रही एक होर नंबर का वाधा किया है चल वे नौजवाना पा कबड्डी सतनाम सिंह मैदान के फिर कबड्डी पाने के लिए वाधा होया जिस नौजवान ने पहली कबड्डी पा के इस मैच की शुरुआत की मैं पहला गल की है भी जिहड़ियां टीमां आउट ऑफ इलाके तो पुज्जियां ने एक बंदा साढ़े कोल आ जा करो जो नाम गलत बोलिया जाता फिर मगरों इशारे करी जाने यार ये करम नहीं दूजा करम है हर बार असं बेनती करते कोई गल नहीं ल मैदान हरमन सिंह नंगले वाला एक होर पॉइंट लेके आता हो अगली रेड वास्ते मैदान फिर नौजवान सतनाम सिंह सतनाम से करम दो खिलाड़ी अज आप देख रहे हैं भी मोदकी पिंड जिला फिरोजपुर की टीम के वास्ते कबड्डी खेलते हैं और दूसरे पास फिर नौजवान अगराह वाला बहुत वधिया अंदाज डक पाने की हिम्मत करता होया और सफलता जिहड़ी धावी के कदम चुंदी है रेडर दे लई नंबर का वाधा हुंदा होया दूसरे पास फिर नौजवान मैदान शिंदी अगली रेड पाने के लिए वाधा होया उगराह वाले धावी का बोलिया हुआ हमला कि तकदा है कोई पैर वाली हल चल नू रेडर की निगाह चारे जाफिया के बल नू मल्ला मारदे ने नित्ते इह बड्डियां तो बड्डियां छीणियां मामा दे पुत खेडदे कबड्डियां छीणियां मामा दे पुत खेडदे कबड्डियां डौले ते आपां वेखदे वी नौजवान ने बाज खनवाया है और लो मैदान दे विच अगली रेड पाउण दे वास्ते फिर नौजवान मैदान दे विच आपां वेखदे वी सतनाम सिंह और खब्बे सज्जे घेरन की गल हुंदी होई फैसला की होवेगा मगदी हुई सूरज देवता की धुप्प है बल्ले बल्ले हुंदी होई नंबर धावी दे जुड़े मैच समाप्त हो गया है हरमन सिंह मैच समाप्त हो चुका है इस मैच के तो मुदकी जिला फिरोजपुर की टीम जित गई जी साढ़े प्रबंधक भीर नोट कर लैन साहबचंद हमीरगढ़ ये टीम ग्राउंड के आ जा उस तो बाद कोट सुखिया तुंगा कलारा ये सारिया टीमों के खिलाड़ियों को बेनती है भी टीम समय के अनुसार ग्राउंड के पुज जा कोट सुखिया तुंगा कलारा दोनों टीमों बार बार सदे दिए जा रहे हैं बेनती की जा रही है भी टीम जिहड़ियां जल्दी दे नाल ग्राउंड के लागे पुज जा हमीरगढ़ की टीम है जी स्कूल की बिल्डिंग वाले पासे होगी टोबे वाले पासे खिडारी जिहड़े साहबचंद की टीम दे कोट सुखिया ते तुंगा कलारा इस तो अगले मैच दीआं टीमां अपने आप नूं वार्म अप करके ग्राउंड के लागे लै आउण कोट सुखिया ते तुंगा कलारा अगले मैच दीआं टीमां नूं बेनती है कबड्डी 80 किलो भार वर्ग का पहले राउंड का 24वां मैच इस तो अगला मैच होगा खिडारियों नूं बेनती है भी ग्राउंड के लागे पुज जाण ला मैदान के पहली रेड पाने के वास्ते हमीरगढ़ की टीम का खिडारी दीपा मैदान अगे वाल वाधा होया और दूसरे पास साहबचंद की टीम के चार जाफी मैदान देखांगे भी जिमें कहिंदे भी कनेडा के होए 1997 के कप का मठड्डियां का दीपा बेस्ट खिडारी होया है उस तरह आप देखते भी दीपे नाम का खिडारी मैदान डकया गया जफा लग चुका है पहली सफलता जिहड़ी जाफियां दे वल वाधी हुई अगली रेड मैदान पाने वास्ते काला कि एक काला पिंड झनेड़ी का एक काला घगे का केड़ा पिछा कर लू बई हथ ला के भजे का एक काला पिंड झनेड़ी का एक काला घगे का अमृतसरिया काला देव वर्ल्ड कबड्डी लीग के भी तकड़ा खेड़िया है लो दूसरे पासे काले नाम का खिलाड़ी एक पासे गुरप्रीत सिंह मैदान आप देखते भी लंबी रेस का घोड़ा बनता होया कदे खब्बे कदे सज्जे मारदा होया पुश नौजवान नंबर आप देखांगे भी इसमें
किस खिलाड़ी का नंबर धावी के लिए जुड़ता होया। और अगली रेड मैदान के फिर नौजवान गुरप्रीत सिंह रोडा पाने के लिए वाधा होया। मार पड़ते थापी नौजवान हमला बोलने के लिए वध्या कि लोहे वर्गे पट्टा उत्ते मारन पोली थापी एक पासे रेडर यारो दूजे पासे जाफी पेचे पै गए नाल बगाने पता लगता बिच मैदाने यार खुराक खादिया दे आ कौडी कौडी करते फिरते पुत पंजाबियों के कहते लखविंदर सिंह लखा साहब चांदी टीम का खिलाड़ी पाँदा होया पुठी कि अपने दंद चीन की कंध जही मजबूती ना जद पै जे पुठी कैंची तो फिर गल खसूती ना। कबड्डी दे विच पुठी पैनी गल वखरी है पर परमात्मा कदे किसी की जिंदगी दे विच पुठी ना पावे। लो दूसरे पासे फिर नौजवान मैदान दे विच अगली रेड पाउण दे लई वाधा होया। कोट सुखिया ते तुंगा कलारा ये दोनों टीमों के खिलाड़ी समय के अनुसार पुज जाण। दोनों टीमों नूं बेनती है भी जदों पहला राउंड समाप्त हो गया दूजे राउंड दे विच क्लब की ऑर्गेनाइजेशन कमेटी का यह फैसला है भी आपां दर्शकां दा पूरा मनोरंजन करवावांगे खिलाड़ियों नूं खुला टाइम देवांगे जदों पहले राउंड तो बाद दूजे राउंड की शुरुआत होगी। लो दूसरे पास फिर मैदान के दीपा नौजवान अगली रेड पाने वास्ते हल्का जहा मैदान झुकया होया है और बजता हिक दे विच हल्का जहा खड़ाक होया है कि हट पिछे फाउल नहीं खेलना किसी खिलाड़ी ने। यह दोनों टीमों के खिलाड़ी नोट रखन। लो नंबर जोड़ा इस समय धावी के वास्ते जुड़िया है नंबर रेडर के लिए जुड़ता होया। चलो एक काले पा कबड्डी आप देखते भी गल के पाही सुखा की तबीती। दूसरे पास नौजवान फिर चार जाफी एक पासे सिकंदर सिंह नाल बलकारा नाल कहिंदे गुरप्रीत चार जाफी हमीरगढ़ के मुकाबला करते हुए कड़ी हुई रुड़की दे गो गो वांगरा खोचा लापा वेखदे कि दूसरे पासे फुरती दे नाल नौजवान शानदार पैण लगे पुज्जा है नंबर साहब चांदी टीम के लिए जुड़ता होया। कोट सुखिया ते तुंगा कलारा ये दोनों टीमों के खिलाड़ी जिहड़े समय के अनुसार ग्राउंड के आ जाए। चल वे दीपिया पा कबड्डी गोयन शो रंग का खिलाड़ी फिर मैदान के अगे वाल वाधा होया। इस तो अगला जिहड़ा मैच है जी कोट सुखिया ते तुंगा कलारा ये दोनों टीमां अपने आप नूं वार्म अप रखन। लो दूसरे पासे मैदान दे विच फिर नौजवान अगली रेड पाउण दे वास्ते आपां वेखदे वी साहिब चांदी टीम दा खिडारी मैदान दे विच अगे वल वाधा होया। और उधरले पासे हमीरगढ़ दा सिकंदर सिंह मुकाबला करदा होया एक सिकंदर बादशाह होया जिने कदे दुनिया जित्ती है पर इह सिकंदर अज कबड्डी नूं जित्तण दी गल करदा होया। मैच समाप्त हो चुका है इस मैच के साहिब चांदी टीम जित गई जी साढ़े प्रबंधक भीर नोट कर लैन। बेनती है कृपा करके कोट सुखिया ते तुंगा कलारा ये दोनों टीमां ग्राउंड के आ जाण। नाल ही साढ़े जंग स्पोर्ट्स अकैडमी ब्रेटा की ऑर्गेनाइजेशन कमेटी नूं मेरी ये बेनती है अमन शर्मा जी के वलों कि साढ़े सारे जगतार सिंह ताड़ी होना की समुची टीम है जी साढ़े मुख मेहमान साहब सरदार निरंजन सिंह जी दयालपुरा कौमी मीत प्रधान साहब न उन्होंने नाल साढ़े सरदार हरजिंदर सिंह जी जिंदा नूं ग्राउंड दे विच सपोर्ट करके लैके आउणगे और दोनों टीमों के खिडारियों नूं बेनती है भी लाइन अप हो जाण। नाल ही साढ़े दरम्यान विशेष तौर पर पुजे साढ़े एमसी साहब श्री शमेश बाली जी नाल होणगे साढ़े लैक्चरर दर्शन सिंह जी इन्हां नूं साडी समुची ऑर्गेनाइजेशन कमेटी जिहड़ी ग्राउंड दे विच सपोर्ट करके लैके आवेगी। बहुत ही सत्कारयोग साढ़े एमसी साहब श्री शमेश बाली जी उन्होंने नाल होणगे साढ़े लैक्चरर दर्शन सिंह जी साढ़े जगतार सिंह जी तारी जिथे आवाज़ नूं सुणदे ने अपनी स्वागतम कमेटी नूं मंच दे उत्ते लैके जाण। दोनों टीमों के खिलाड़ी लाइन अप हो जाण। बेनती है जी कोट सुखिया ते तुंगा कलारा टीम ग्राउंड दे विच पुज गईआं ये दोनों टीमों के खिलाड़ी जिहड़े लाइन अप हो जाण। विशेष तौर पर पुजे साढ़े एमसी साहब सरदार सिकंदर सिंह जी जैलदार सरदार गुरप्रीत सिंह जी गरेवाल सरदार बलजिंदर सिंह जी मंडेर साहब सरदार गुरवीर सिंह जी लाली टोडरपुर नाल साढ़े सरदार गुरदीप सिंह जी टोडरपुर कौमी मीत प्रधान सरदार निरंजन सिंह जी दयालपुरा कौमी मीत प्रधान सरदार हरजिंदर सिंह जी जिंदा दोनों टीमों के खिलाड़ी लाइनअप हो जाण।
ਸਾਡੀ ਸਤਿਕਾਰਯੋਗ ਸ਼ਖਸੀਅਤਾਂ ਨੂੰ ਖੇਡ ਮੈਦਾਨ ਦੇ ਵਿੱਚ ਸਾਡੀ ਸਮੁੱਚੀ ਆਰਗੇਨਾਈਜੇਸ਼ਨ ਕਮੇਟੀ ਜਿਹੜੀ ਸਕਾਊਟ ਕਰਕੇ ਲੈ ਕੇ ਆਵੇਗੀ। ਸਾਡੇ ਸਤਿਕਾਰਯੋਗ ਸ੍ਰੀ ਸ਼ਮੇਸ਼ ਬਾਲੀ ਜੀ MC ਸਾਹਿਬ, ਨਾਲ ਸਾਡੇ ਲੈਕਚਰਾਰ ਦਰਸ਼ਨ ਸਿੰਘ ਜੀ, ਇੱਕ ਪਾਸੇ ਖਿਡਾਰੀ ਜਿਹੜੇ ਕੋਟ ਸੁਖੀਆ ਦੀ ਟੀਮ ਦੇ, ਦੂਸਰੇ ਪਾਸੇ ਆਪਾਂ ਵੇਖਾਂਗੇ ਵੀ ਤੁੰਗਾ ਕਲਾਰਾਂ। ਬਹੁਤ ਵਧੀਆ ਮੁਕਾਬਲਾ ਸਾਡੀ ਖੇਡ ਕਬੱਡੀ ਦਾ ਇਸ ਸਮੇਂ ਗਰਾਊਂਡ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ। ਇਸ ਤੋਂ ਅਗਲਾ ਜਿਹੜਾ ਮੈਚ ਹੋਵੇਗਾ, ਇਹ ਵੀ ਟੀਮਾਂ ਨੇ ਜਿਹੜੀਆਂ ਸਮੇਂ ਦੇ ਅਨੁਸਾਰ ਗਰਾਊਂਡ ਦੇ ਵਿੱਚ ਪੁੱਜ ਜਾਣ। ਇਸ ਤੋਂ ਅਗਲੇ ਮੁਕਾਬਲੇ ਦੇ ਵਾਸਤੇ ਵੀ ਬੇਨਤੀ ਕੀਤੀ ਜਾ ਰਹੀ ਹੈ, ਸਾਰੀਆਂ ਟੀਮਾਂ ਦੇ ਖਿਡਾਰੀ ਕਿਰਪਾ ਕਰਕੇ ਸਮੇਂ ਦੇ ਅਨੁਸਾਰ ਗਰਾਊਂਡ ਦੇ ਵਿੱਚ ਆ ਜਾਣ। ਸਾਡੇ ਬਹੁਤ ਹੀ ਸਤਿਕਾਰਯੋਗ MC ਸਾਹਿਬ ਸ੍ਰੀ ਸ਼ਮੇਸ਼ ਬਾਲੀ ਜੀ, ਉਹਨਾਂ ਦੇ ਨਾਲ ਸਾਡੇ ਲੈਕਚਰਾਰ ਦਰਸ਼ਨ ਸਿੰਘ ਜੀ, ਉਹਨਾਂ ਨੂੰ ਗਰਾਊਂਡ ਦੇ ਵਿੱਚ ਸਾਡੀ ਸਮੁੱਚੀ ਆਰਗੇਨਾਈਜੇਸ਼ਨ ਕਮੇਟੀ ਦੇ ਸਤਿਕਾਰਯੋਗ ਮੈਂਬਰ ਸਾਹਿਬਾਨ ਸਕਾਊਟ ਕਰਕੇ ਲੈ ਕੇ ਆਉਣਗੇ। ਬੇਨਤੀ ਹੈ ਵੀ ਆਪਾਂ ਕਾਰਵਾਈ ਜਿਹੜੀ ਜਲਦੀ ਦੇ ਨਾਲ ਕਰੀਏ, ਕਿਉਂਕਿ ਦੋਨੋਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਬਿਲਕੁਲ ਰੈਡੀ ਨੇ। ਇੱਕ ਪਾਸੇ ਕੋਟ ਸੁਖੀਆ ਔਰ ਦੂਸਰੇ ਪਾਸੇ ਖਿਡਾਰੀ ਜਿਹੜੇ ਤੁੰਗਾ ਕਲਾਰਾਂ ਦੀ ਟੀਮ ਦੇ। ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ MC ਸਾਹਿਬ ਸ੍ਰੀ ਸ਼ਮੇਸ਼ ਬਾਲੀ ਜੀ, ਨਾਲ ਸਾਡੇ ਲੈਕਚਰਾਰ ਦਰਸ਼ਨ ਸਿੰਘ ਜੀ, ਸਾਡੇ ਮਹਾਂਪੁਰਸ਼ਾਂ ਨੂੰ ਲੈ ਕੇ ਗਰਾਊਂਡ ਦੇ ਵਿੱਚ ਪੁੱਜੇ ਨੇ, ਉਹਨਾਂ ਦਾ ਇੱਥੇ ਪੁੱਜਣ 'ਤੇ ਬਹੁਤ ਬਹੁਤ ਸਵਾਗਤ ਹੈ। ਨਿੱਜੀ GI ਨੂੰ ਆਖਦੇ ਹਾਂ ਜੰਗ ਸਪੋਰਟਸ ਅਕੈਡਮੀ। ਅੱਜ ਬਹੁਤ ਵੱਡੇ ਨੇ, ਬਹੁਤ ਵੱਡਾ ਮਾਣ ਬਖਸ਼ਿਆ ਜਾ ਰਿਹਾ ਹੈ ਸਾਰੀਆਂ ਪੁੱਜੀਆਂ ਹੋਈਆਂ ਸਤਿਕਾਰਯੋਗ ਸ਼ਖਸੀਅਤਾਂ ਨੂੰ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੀ ਇਸ ਰੰਗਲੀ ਮਹਿਫਲ ਦੇ ਵਿੱਚ ਚਾਰ ਚੰਨ ਲਾਏ। ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਇੱਥੇ ਪੁੱਜਣ 'ਤੇ ਜੰਗ ਸਪੋਰਟਸ ਅਕੈਡਮੀ ਬਰੇਟਾ ਦੇ ਵੱਲੋਂ ਬਹੁਤ ਬਹੁਤ ਸਵਾਗਤ ਹੈ। ਨਿੱਗੀ GI ਆਖ ਰਹੇ ਹਾਂ ਸਾਰੇ ਮਿੱਤਰਾਂ ਨੂੰ। ਉੱਧਰ ਕਬੱਡੀ 365.com ਦੇ ਜ਼ਰੀਏ ਸਾਡਾ ਅੱਜ ਦਾ ਇਹ ਸ਼ਾਨਦਾਰ ਕਬੱਡੀ ਕੱਪ ਜਿਹੜਾ ਦੁਨੀਆ ਭਰ ਦੇ ਵਿੱਚ ਲਾਈਵ ਵਿਖਾਇਆ ਜਾ ਰਿਹਾ ਹੈ ਕਿ ਦਾਦਾ ਕਹਿੰਦਾ ਪੋਤੇ ਨੂੰ ਤੂੰ ਬਾਬਰ ਬਣ ਜਾ ਓਏ, ਜਾਂ ਕਲਜੀਤੇ ਵਰਗਾ ਰੇਡਰ ਜਾਬਰ ਬਣ ਜਾ ਓਏ, ਜਿੱਤ ਲੈ TV ਟਰੈਕਟਰ ਜਾਂ ਫਿਰ ਬੁਲਟ ਦੇ ਗੱਡੀ ਤੂੰ, ਹੁਣ ਤਾਂ TV ਉੱਤੇ ਆ ਗਈ ਬੇਬੇ ਬੇ ਕਬੱਡੀ ਤੂੰ, ਹੁਣ ਤਾਂ TV ਉੱਤੇ ਆ ਗਈ ਬੇਬੇ ਬੇ ਕਬੱਡੀ ਤੂੰ। ਪਹਿਲਾਂ ਸਾਡੇ ਅਮਨ ਸ਼ਰਮਾ ਨੇ ਦੱਸਿਆ ਵੀ ਦੋਦਿਆਂ ਦਾ ਸੰਦੀਪ ਸਿੰਘ ਪੁੱਜਾ, ਸੰਦੀਪ ਦਾ ਬ੍ਰਦਰ ਕਹਿੰਦੇ ਦੋਦਿਆਂ ਦਾ ਘੋੜਾ ਵੀ ਵਿਸ਼ੇਸ਼ ਤੌਰ 'ਤੇ ਪੁੱਜਾ ਹੋਇਆ। ਲੈ ਵੀ ਘੋੜੇ ਸਾਹਿਬ ਇੱਕ ਵਾਰੀ ਦਰਸ਼ਕਾਂ ਦੇ ਨਾਲ ਫਤਿਹ ਦੀ ਸਾਂਝ ਪਾ ਲੈ, ਮਾਰ ਦਿਓ ਤਾੜੀ, ਇਹ ਕਹਿੰਦੇ ਸਾਡੀ ਖੇਡ ਕਬੱਡੀ ਦਾ ਮੰਨਿਆ ਪ੍ਰਵੰਨਿਆ ਜਾਫੀ। ਨਾਲ ਭੈਣੀ ਬਾਈ ਦਾ ਗੋਰਾ ਗੋਰੇ ਇੱਕ ਵਾਰੀ ਦਰਸ਼ਕਾਂ ਦੇ ਨਾਲ ਫਤਿਹ ਦੀ ਸਾਂਝ ਪਾ ਲੈ, ਜਿਹੜੇ ਜਿਹੜੇ ਗੋਰੇ ਦੀ ਕਬੱਡੀ ਨੂੰ ਪਿਆਰ ਕਰਦੇ ਨੇ ਇੱਕ ਵਾਰ ਉੱਤੇ ਹੱਥ ਕਰਕੇ ਤਾੜੀ ਮਾਰੋ ਕਿ ਦੁਨੀਆ ਫੈਨ ਹੈ ਯਾਰਾਂ ਦੀ, ਯਾਰ ਨੇ ਫੈਨ ਉਹਦੀਆਂ ਬਾਤਾਂ ਦੇ, ਦੁਨੀਆ ਫੈਨ ਹੈ ਕਹਿੰਦੇ ਗੋਰੇ ਵਰਗੇ ਖਿਡਾਰੀਆਂ ਦੀ ਕਬੱਡੀ ਦੀ। ਉਹਦੇ ਪਾਸੇ ਨੌਜਵਾਨ ਇੱਕ ਤੇ ਬੈਠ ਗਿਆ ਢਾਕੇ ਕਿ ਹੁੰਦੇ ਨੇ ਪਕਾਨੇ ਪੁੱਤ ਪਰੇ ਤੋਂ ਪਰੇ, ਸਾਡੇ ਬਾਰੇ ਦਿਲ ਵਿੱਚ ਰੱਖੀ ਨਾ ਭੁਲੇਖਾ, ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ, ਹੁਣ ਪਗਾਨੇ ਪੁੱਤ ਪਰੇ ਤੋਂ ਪਰੇ। ਇੱਕ ਵਾਰੀ ਮਿੱਤਰਾਂ ਦਾ ਨਾਂ ਪੁੱਛ ਗਿਆ ਯਾਰ ਕਿਹੜੇ ਜਾਫੀ ਨੇ ਅੱਜ ਬਹਿੰਦੀਆਂ ਹਵਾਵਾਂ ਨੂੰ ਡੱਕਿਆ, ਵਗਦੇ ਪਾਣੀਆਂ ਨੂੰ ਠੱਲ ਪਾਈ ਹੈ। ਲਓ ਦੂਸਰੇ ਪਾਸੇ ਮੈਦਾਨ ਦੇ ਵਿੱਚ ਇਧਰਲੇ ਪਾਸੇ ਫਿਰ ਨੌਜਵਾਨ ਬੁੱਧ ਸਿੰਘ ਅਗਲੀ ਰੇਡ ਪਾਉਣ ਦੇ ਵਾਸਤੇ ਵਾਧਾ ਹੋਇਆ, ਕਲਾਰਾਂ ਵਾਲਾ ਬੁੱਧੂ ਮੈਦਾਨ ਦੇ ਵਿੱਚ ਇਸ ਸਮੇਂ। ਆਪਾਂ ਵੇਖਦੇ ਹਾਂ ਵੀ ਜੱਫਾ ਲੱਗ ਚੁੱਕਾ ਨੰਬਰ ਜਾਫੀ ਦਾ, ਅਗਲੀ ਰੇਡ ਮੈਦਾਨ ਦੇ ਵਿੱਚ ਫਿਰ ਨੌਜਵਾਨ ਪਾਉਣ ਦੇ ਵਾਸਤੇ ਇਸ ਸਮੇਂ। ਆਪਾਂ ਵੇਖਦੇ ਵੀ ਕੋਟ ਸੁਖੀਆ ਵਾਲਾ, ਹੈਲੋ ਸਾਡਾ ਵੀਰ ਪੂਰਨ ਹੈ ਬਈ ਛਿੱਕੇ ਬਿੰਦੀ ਕਾ, ਉਹ ਘਰੇ ਵਗਦਾ ਭਾਈ ਚਾਬੀਆਂ ਖੋਈਆਂ ਗਈਆਂ, ਆ ਜਾ ਕੇ ਚਾਬੀਆਂ ਦੀ ਭਾਲ ਕਰ ਛਿੱਕੇ ਬਿੰਦੀ ਕੇ, ਪੂਰਨ ਨੂੰ ਬੇਨਤੀ ਆ ਬਾਈ ਘਰੇ ਵਗ ਜਾ। ਹਾਂਜੀ ਕਹਿ ਰਹੀ ਹੁਣ ਸੇਵਕ ਸ਼ੇਰਗੜ੍ਹ ਜੀ, ਮੈਦਾਨ ਦੇ ਵਿੱਚ ਤੁੰਗਾ ਕਲਾਰਾਂ ਵਾਲਾ ਚਾਂਦੀ ਫਿਰ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ। ਉਧਰਲੇ ਪਾਸੇ ਚਾਰ ਜਾਫੀ ਮੈਦਾਨ ਦੇ ਵਿੱਚ ਫਿਰ ਮੁਕਾਬਲਾ ਸਖਤ ਹੁੰਦਾ ਹੋਇਆ, ਨੰਬਰ ਧਾਵੀ ਦੇ ਵਾਸਤੇ ਜੁੜਿਆ। ਲੈ ਵੀ ਸੁਖੀ, ਦਰਸ਼ਕਾਂ ਨੇ ਪਹਿਲਾਂ ਤਾੜੀਆਂ ਮਾਰੀਆਂ ਨੇ, ਕਹਿੰਦੇ ਸੁਖੀ ਜੇ ਹੁਣ ਕਮਾਲ ਕਰਦਾ, ਹੁਣ ਤਾੜੀਆਂ ਦੇ ਨਾਲ ਗੱਲ ਲਲਕਾਰਿਆਂ ਦੀ ਹੋਵੇਗੀ, ਗੱਲ ਬੱਲੇ ਬੱਲੇ ਖੇਡ ਕਬੱਡੀ ਦੀ ਹੋਵੇਗੀ। ਲਓ ਦੂਸਰੇ ਪਾਸੇ ਫਿਰ ਨੌਜਵਾਨ ਗੋਰੇ ਦੀ ਪਹੀ ਰੇਡ ਦੇ ਉੱਤੇ, ਲਓ ਮੈਦਾਨ ਦੇ ਵਿੱਚ ਮਸਤਾਨੀ ਚਾਲ ਚੱਲਦਾ ਹੋਇਆ ਨੌਜਵਾਨ, ਕਿ ਪੈਂਦਾ ਚਾਰੇ ਪਾਸੇ ਰੱਖ ਕੇ ਖਿਆਲ ਤੁਰਨਾ,
ਜੇ ਸ਼ੌਕ ਮਿੱਤਰਾਂ ਦਾ ਮੜਕਾਂ ਦੇ ਨਾਲ ਤੁਰਨਾ ਪੈਂਦਾ ਚਾਰੇ ਪਾਸੇ ਰੱਖ ਕੇ ਖਿਆਲ ਤੁਰਨਾ ਲਓ ਦੂਸਰੇ ਪਾਸੇ ਫਿਰ ਨੌਜਵਾਨ ਕੁਲਦੀਪ ਸਿੰਘ ਅਗਲੀ ਰੇਡ ਪਾਉਣ ਦੇ ਵਾਸਤੇ ਵਾਧਾ ਹੋਇਆ ਆਪਾਂ ਦੇਖਦੇ ਹਾਂ ਮੈਦਾਨ ਦੇ ਵਿੱਚ ਬੱਲੇ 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 ਹੁੰਦੀ ਹੋਈ ਜੱਟ ਢਾ ਕੇ ਹਿੱਕ ਤੇ ਬੈਠ ਗਿਆ ਹੈਲੋ ਹਾਂਜੀ ਸਾਡੇ ਵੀਰ ਸ਼ਮੇਸ਼ ਬਾਲੀ ਜੀ ਐਮ ਸੀ ਸਾਹਿਬ ਉਹਨਾਂ ਦਾ ਵੀ ਸਾਡੇ ਸਮੁੱਚੇ ਕਲੱਬ ਦੇ ਵੱਲੋਂ ਇਹ ਸਨਮਾਨ ਕੀਤਾ ਗਿਆ ਬਹੁਤ ਬਹੁਤ ਧੰਨਵਾਦ ਹਾਂਜੀ ਕੈਰੀ ਆਨ ਜੀ ਸੇਵਕ ਜੀ ਬਰਾੜ ਮੈਦਾਨ ਦੇ ਵਿੱਚ ਕੋਟ ਸੁੱਖੀਆ ਵਾਲਾ ਫਿਰ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਆਪਾਂ ਵੇਖਦੇ ਵੀ ਦੂਸਰੇ ਪਾਸੇ ਨੌਜਵਾਨ ਚਾਰ ਜਾਫੀ ਮੁਕਾਬਲਾ ਕਰਦੇ ਨੇ ਤੁੰਗਾ ਕਲਾਰਾਂ ਦੀ ਟੀਮ ਦਾ ਨੌਜਵਾਨ ਫਿਰ ਲੱਤੀ ਲੱਗਣ ਦੀ ਕੋਸ਼ਿਸ਼ ਕਰਦਾ ਹੋਇਆ ਵੱਖੋ ਵੱਖਰੇ ਦਾਹ ਸਾਡੀ ਖੇਡ ਕਬੱਡੀ ਦੇ ਉਧਰਲੇ ਪਾਸੇ ਮੰਚ ਦੇ ਉੱਤੇ ਬਿਰਾਜਮਾਨ ਸਾਡੇ ਸਤਿਕਾਰਯੋਗ ਐਮ ਸੀ ਸਾਹਿਬ ਜੈਲਦਾਰ ਸਿਕੰਦਰ ਸਿੰਘ ਜੀ ਨਾਲ ਸਾਡੇ ਸਰਦਾਰ ਗੁਰਪ੍ਰੀਤ ਸਿੰਘ ਜੀ ਗਰੇਵਾਲ ਸਾਹਿਬ ਸਰਦਾਰ ਬਲਜਿੰਦਰ ਸਿੰਘ ਜੀ ਮੰਡੇਰ ਸਾਹਿਬ ਸਰਦਾਰ ਗੁਰਵੀਰ ਸਿੰਘ ਜੀ ਲਾਲੀ ਟੋਡਰਪੁਰ ਨਾਲ ਸਾਡੇ ਸਰਦਾਰ ਗੁਰਦੀਪ ਸਿੰਘ ਜੀ ਟੋਡਰਪੁਰ ਕੌਮੀ ਮੀਤ ਪ੍ਰਧਾਨ ਉਹਨਾਂ ਦੇ ਨਾਲ ਸਾਡੇ ਸਰਦਾਰ ਨਿਰੰਜਨ ਸਿੰਘ ਜੀ ਦਿਆਲਪੁਰਾ ਕੌਮੀ ਮੀਤ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਜਿੰਦਾ ਲਾ ਮੈਦਾਨ ਦੇ ਵਿੱਚ ਫਿਰ ਭਰੀਆਂ ਹੋਈਆਂ ਬਗਲਾਂ ਨੇ ਇਸ ਸਮੇਂ ਕਲੈਰੀ ਮੋਹਰ ਬਣਦਾ ਹੋਇਆ ਸਫਲਤਾ ਜਾਫੀ ਦੇ ਕਦਮ ਚੁੰਮਦੀ ਹੋਈ ਨੰਬਰ ਇਸ ਸਮੇਂ ਆਪਾਂ ਵੇਖਦੇ ਵੀ ਜਾਫੀਆਂ ਦੇ ਵਾਸਤੇ ਜੁੜਿਆ ਹੈ ਬੇਨਤੀ ਹੈ ਜੀ ਅਗਲਾ ਜਿਹੜਾ ਮੈਚ ਚੌਂਦਾ ਤੇ ਭਿਆਣਾ ਟਿੱਬਾ ਇਹ ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਣ ਚੌਂਦਾ ਤੇ ਭਿਆਣਾ ਟਿੱਬਾ ਦੇ ਖਿਡਾਰੀਆਂ ਨੂੰ ਬੇਨਤੀ ਹੈ ਵੀ ਟੀਮਾਂ ਅਗਲੇ ਮੈਚ ਦੇ ਵਾਸਤੇ ਜਲਦੀ ਗਰਾਊਂਡ ਦੇ ਵਿੱਚ ਪੁੱਜ ਜਾਣ ਉਸ ਤੋਂ ਅਗਲਾ ਜਿਹੜਾ ਮੈਚ ਦਿਲਾਉਣੀ ਤੇ ਖਾਰਾ ਫਰੀਦਕੋਟ ਇਹ ਵੀ ਟੀਮਾਂ ਦੇ ਖਿਡਾਰੀ ਜਿਹੜੇ ਸਮੇਂ ਦੇ ਅਨੁਸਾਰ ਗਰਾਊਂਡ ਦੇ ਵਿੱਚ ਆ ਜਾਣ ਚੱਲਦਾ ਹੋਇਆ ਮੈਚ ਸਮਾਪਤ ਹੋ ਚੁੱਕਾ ਕੋਟ ਸੁਖੀਆ ਦੀ ਟੀਮ ਇਸ ਮੈਚ ਦੇ ਵਿੱਚ ਜਿੱਤ ਗਈ ਜੀ ਸਾਡੇ ਪ੍ਰਬੰਧਕ ਵੀਰ ਨੋਟ ਕਰ ਲੈਣ ਚੌਂਦਾ ਤੇ ਭਿਆਣਾ ਟਿੱਬਾ ਇਹ ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਣ ਉਸ ਤੋਂ ਬਾਅਦ ਦਿਲਿਆਉਣੀ ਤੇ ਖਾਰਾ ਫਰੀਦਕੋਟ ਹੈਲੋ ਹਾਂਜੀ ਖੇਰਾ ਜੀ ਬਹੁਤ ਬਹੁਤ ਧੰਨਵਾਦ ਆ ਮਾਣਯੋਗ ਸਮੇਸ਼ ਵਾਲੀ ਜੀ ਐਮ ਸੀ ਸਾਹਿਬ ਜਿਹਨਾਂ ਵੱਲੋਂ ਇਸ ਟੂਰਨਾਮੈਂਟ ਦੇ ਲਈ 5100 ਰੁਪਏ ਦੀ ਮੈਕਸ ਸਹਾਇਤਾ ਜਿਹੜੀ ਆਈ ਹੈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਜਿੱਥੇ ਜ਼ਾਂਗ ਸਪੋਰਟਸ ਕਬੱਡੀ ਅਕੈਡਮੀ ਬਰੇਟਾ ਵੱਲੋਂ ਇੱਕ ਵਾਰ ਫਿਰ ਮਾਣਯੋਗ ਸਮੇਸ਼ ਵਾਲੀ ਜੀ ਐਮ ਸੀ ਸਾਹਿਬ ਉਹਨਾਂ ਦਾ ਵੀ ਧੰਨਵਾਦ ਹੈ ਜਿਹਨਾਂ ਵੱਲੋਂ 5100 ਰੁਪਏ ਦੀ ਮੈਕਸ ਸਹਾਇਤਾ ਜਿਹੜੀ ਹੈ ਧੰਨਵਾਦ ਹਾਂਜੀ ਸੇਵਕ ਜੀ ਪਹਿਲੇ ਮੈਚ ਦੀ ਕੋਟ ਸੁਖੀ ਦੀ ਟੀਮ ਜਿਹੜੀ ਜਿੱਤੀ ਸੀ ਹਾਂਜੀ ਠੀਕ ਹੈ ਸਰ ਬੇਨਤੀ ਹੈ ਜੀ ਕਿਰਪਾ ਕਰਕੇ ਭਿਆਣਾ ਟਿੱਬਾ ਖਿਡਾਰੀ ਨਹੀਂ ਪੁੱਜੇ ਭਿਆਣਾ ਟਿੱਬਾ ਦੀ ਟੀਮ ਦੇ ਖਿਡਾਰੀ ਜਿੱਥੇ ਵਾਸ ਹੁੰਦੇ ਨੇ ਆਪਣੀ ਸਾਈਡ ਲੈ ਲੈਣ ਇੱਕ ਪਾਸੇ ਚੌਂਦਾ ਨਾਭੇ ਦਾ ਏਰੀਆ ਜ਼ਿਲ੍ਹਾ ਪਟਿਆਲਾ